श्रोमणी अकाली दल दे प्रधान सरदार सुखबीर सिंह बादल वालों पिछले दिनी जनमेजा सिंह शेखों नूं हलका जीरा तो टिकट दे के निवाजा गया सी। जनमेजा सिंह शेखों ने दस्या कि वह अज 28 पिंडां विच जाके पिंड वासियां नाल गलबात कीती तां पिंड वासियां वालों उन्हां नूं परवाह हुंगारा दिता गया। वड्डी गिणती विच इकट्ठ करके पिंड वासियां वालों हार पा के जनमेजा सिंह शेखों का सन्मान किया गया। सारे पिंडां विच हुंदे होए और पिंड बघेल वाला सरदार गुरबख्श सिंह शेखों के घर पहुँचे। उत्थे अलग अलग पिंडा तो इकट्ठे हुए वर्करा वालों जनमेजा सिंह शेखों सन्मानित किया गया तो उन्होंने दुख दसे गए। जनमेजा सिंह शेखों वालों विश्वास दिवाया गया कि उन्होंने सरकार आते उन्होंने आ रही मुश्किलों का निपटारा किया जाऊगा। तो वर्करा वालों विश्वास दिवाया गया कि हलका जीरा तो श्रोमणी अकाली दल नूं वड्डी लीड नाल जित प्राप्त करवाई जाएगी। फिरोजपुर तो गुरप्रीत सिंह भुल्लर की रिपोर्ट। और उन्होंने हाथ जोड़ जोड़ के इस तरह पला कर करके भी बहुत कम का बंदा कम करने वाला बंदा कि यार हरा ना दियो ते उत्थों मैनू जाके जिताया जित के जिन्ने काम मैं मौड़ हल्के दे कीते है ਤੁਸੀਂ ਕੋਈ ਵੀ ਬੰਦਾ ਜਾ ਕੇ ਉੱਥੋਂ ਪੁੱਛ ਲਓ। ਆਪ ਅਕਾਲੀ ਦਲ ਨੇ ਤਾਂ ਕਹਿਣਾ ਹੀ ਹੈ, ਕਾਂਗਰਸੀ ਵੀ ਕਹਿਣਗੇ ਵੀ ਸਾਡਾ 70 ਸਾਲ ਦਾ ਕੋਟ ਕਰਤਾ। ਤਕਰੀਬਨ ਨੇੜੇ ਹੀ ਪਹੁੰਚ ਚੁੱਕੇ ਨੇ ਸਾਰਿਆਂ ਦੇ ਪਿੰਡਾਂ ਦੇ ਦਰਸ਼ਨ ਕਰਦੇ ਔਰ ਬੜਾ ਵੱਡਾ ਉਤਸ਼ਾਹ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦੀ ਸੰਗਤ ਜਿਹੜੀ ਹੈ ਔਰ ਸਾਰੇ ਦੇ ਰਹੇ ਨੇ। ਸੋ ਸਾਰਿਆਂ ਦਾ ਸਾਡਾ ਫਰਜ਼ ਬਣਦਾ ਹੈ ਕਿ ਜਿਹੜੀਆਂ 2022 ਦੇ ਵਿੱਚ ਪ੍ਰਧਾਨ श्रोमणी अकाली दल वालों मैनू जीरे की हलका की सेवा करने वास्ते ऐतकी भेजे और मैं तकरीबन 40-50 पिंड इस हल्के कर चुके जिते भी जाना उत्थे बहुत वधिया हुंगारा मिलता है और लोग कट करके चंगा ते उहदे च यकीन दवाउंदे है कि ये जिहड़ा हलका है हमेशा श्रोमणी अकाली दल के नाल रहा है और इस बारी भी श्रोमणी अकाली दल नूं ही असीं वोटां पावांगे। अज सुबह सब तो पहला मैं जिहड़ा कुशू वाला मोड़ है उत्थे निरोल रावां सिखां दा सारी बरादरी दा भाईचारे दा उन्हां दा कट सी कुछ 20 पिंडां दा उन्हां सारिआं ने ही जिहदे विच सतनाम सिंह भी सी जरनैल सिंह भी सी होर सारे पतवंत सरपंच सीगे कई सबका उन्हां सारिआं ने यकीन दिखाया कि असीं जिहड़ा राय सिख बरादरी है राय सिख भाईचारा है असीं डट के श्रोमणी अकाली दल की मदद करांगे। असीं सरदार सुखबीर सिंह बादल दे दित्ते हुए कैंडीडेट की मदद करांगे और इस तरह ही उस तो बाद बाबा जोगिंदर सिंह ने आपदे गुरद्वारे च लालू वाले कट रखिया सी जिदे विच जमाल आली ते मन्नू माछी जिहड़े परले दरिया तो पार पिंड सी ओह भी बुलाए हुए सी ते उत्थे भी 4-5 पिंडां दा कट सी और बहुत वड्डा कट सी। उन्हां ने भी यही यकीन दवाया कि असीं श्रोमणी अकाली दल दे नाल हैं असीं कोई व्यक्ति विशेष दे नाल नहीं हैं साडा हलका जिहड़ा है हमेशा श्रोमणी अकाली दल दे नाल रहा है और इस वारी भी श्रोमणी अकाली दल नाल होगा। आह पिंड भी अज मैं ਬੋਗੇ ਵਾਲਾ ਬਘੇਲੇ ਵਾਲਾ ਇਹ ਵੀ ਕੱਢਿਆ ਕਿ ਹੁਣ ਬਘੇਲੇ ਵਾਲੇ ਬੈਠੇ ਹੈ ਇਹਨਾਂ ਨੇ ਵੀ ਸਾਰੀ ਸੰਗਤ ਨੇ ਸਾਰੇ ਵੱਡੇ ਇਕੱਠ ਨੇ ਵਿੱਚ ਵਿਸ਼ਵਾਸ ਦਵਾਇਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ ਨਾ ਕਿ ਕਿਸੇ ਜਾਤੀ ਦੇਖੋ ਵਰਕਰਾਂ ਨੂੰ ਅਪਰੋਚ ਕਰਨ ਦੀ ਲੋੜ ਪੈਂਦੀ ਹੈ ਮੇਰੇ ਨਾਲ ਤਾਂ ਕੋਈ ਰੁੱਸਿਆ ਨਹੀਂ ਨਾ ਅਕਾਲੀ ਦਲ ਨਾਲ ਰੁੱਸਿਆ ਜੇ ਕੋਈ ਰੁੱਸਿਆ ਸੀ ਤਾਂ ਉਹ ਪਹਿਲੇ ਲੀਡਰਾਂ ਨਾਲ ਰੁੱਸੇ ਹੋਏ ਆ ਲੋਕ ਉਹਨਾਂ ਦੇ ਵਤੀਰੇ ਤੋਂ ਔਖੇ ਹੋ ਕੇ ਮੇਰੇ ਨਾਲ ਤਾਂ ਫੜਾ ਬਸ ਮੈਂ ਤਾਂ ਅਪਰੋਚ ਕਰਦਾ ਅਤੇ ਨਾਲ ਦੀ ਨਾਲ ਕਿਸੇ ਨੇ ਮੈਨੂੰ ਅੱਜ ਤੱਕ ਕਿਸੇ ਨੇ ਨਾ ਹੀ ਨਹੀਂ ਕੀਤੀ ਇਸ ਹਲਕੇ ਨੂੰ ਜਿਹਨੂੰ ਵੀ ਮੈਂ ਅਪਰੋਚ ਕੀਤਾ ਉਹਨੇ ਕਿਹਾ ਨਹੀਂ ਸਿੱਖੋ ਸਾਹਿਬ ਅਸੀਂ ਤਾਂ ਤੁਹਾਨੂੰ ਹੀ ਵੋਟਾਂ ਪਾਵਾਂ। ਸੋ ਬੜਾ ਤਕੜਾ ਹੁੰਗਾਰਾ ਮਿਲ ਰਿਹਾ ਔਰ ਮੈਨੂੰ ਆਸ ਉਮੀਦ ਹੈ ਕਿ ਜੋ ਮੈਂ ਉਮੀਦ ਲੈ ਕੇ ਇੱਥੇ ਆਇਆ ਸੀ ਉਸ ਤੋਂ ਕਿਤੇ ਵੱਧ ਵੋਟਾਂ ਨਾ ਮੈਨੂੰ ਦਿੱਤਾ ਹੋਣਗੇ। ਤੁਸੀਂ ਮੈਨੂੰ ਇੱਕ ਦੱਸੋ ਤੁਸੀਂ ਪ੍ਰੈਸ ਵਾਲੇ ਵੀਰ ਵੀ ਜਾਣਦੇ ਹੋ ਇਲਾਕਾ ਨਿਵਾਸੀ ਵੀ ਜਾਣਦੇ ਨੇ ਇੱਕ ਵਾਰੀ ਜਦੋਂ ਕੋਈ ਟਿਕਟ ਕਿਸੇ ਨੂੰ ਦਿੱਤੀ ਜਾ ਚੁੱਕੀ ਹੈ ਤਾਂ ਉਹ ਟਿਕਟ ਕਿਤੇ ਸੋਚ ਸਮਝ ਕੇ ਟਿਕਟ ਦਿੱਤੀ ਆ ਉਹਨਾਂ ਨੇ ਅਤੇ ਸੋਚ ਸਮਝ ਟਿਕਟ ਦੇਣ ਤੋਂ ਬਾਅਦ ਕਦੇ ਟਿਕਟ ਵੀ ਵਾਪਸ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਤਾਂ ਕਦੇ ਹੋਇਆ ਨਹੀਂ ਕਿ
ਟਿਕਟ ਦੇ ਕੇ ਕਿਸੇ ਤੋਂ ਵਾਪਸ ਲਈ ਹੋਵੇ। ਸੋ ਇਹ ਤਾਂ ਐਵੇਂ ਉਹ ਲੋਕਾਂ ਨੂੰ ਠਹਿਰਾਉਣ ਵਾਲੀ ਗੱਲ ਹੈ। ਇਹ ਜਿਹੜਾ ਝੂਠ ਹੈ ਇੱਕ ਦੋ ਮਹੀਨਿਆਂ 'ਚ ਇਹ ਵੀ ਨਿਬੜ ਜਾਣਾ, ਅੱਜ ਤਾਂ 7-8 ਮਹੀਨੇ ਪਏ ਇਲੈਕਸ਼ਨ 'ਚ। ਦੇਖੋ ਮੈਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਇਹੀ ਮੈਸੇਜ ਦਿੰਦਾ ਕਿ ਮੇਰਾ ਪਿਛੋਕੜ ਪੜਤਾਲ ਲਓ। ਜਿੱਥੇ ਜਿੱਥੇ ਵੀ ਜਿਹੜੇ ਹਲਕਿਆਂ 'ਚੋਂ ਮੈਂ ਇਲੈਕਸ਼ਨ ਲੜਿਆ, ਉੱਥੇ ਜੋ ਡਿਵੈਲਪਮੈਂਟ ਹੋਈ ਹੈ ਜਾਂ ਜਿਸ ਤਰ੍ਹਾਂ ਦੇ ਲੋਕਾਂ ਦੀ ਸੇਵਾ ਕੀਤੀ ਹੈ, ਅੱਜ ਵੀ ਉਹ ਲੋਕ ਗਵਾਹ ਨੇ। ਔਰ ਉੱਥੇ ਉੱਥੇ ਮੈਂ ਰੱਜ ਕੇ ਸੇਵਾ ਕੀਤੀ ਹੈ। ਔਰ ਮੈਂ ਇੱਕ ਤੁਹਾਨੂੰ ਦੱਸਾਂ, ਮੈਨੂੰ ਮੌੜ ਹਲਕੇ 'ਚ ਭੇਜਤਾ, ਮੌੜ ਹਲਕੇ 'ਚ ਮੈਨੂੰ ਕੋਈ ਨਹੀਂ ਸੀ ਜਾਣਦਾ। ਮੇਰੇ ਦਿਹਾਤੀ ਹਲਕੇ ਦੇ ਵਰਕਰਾਂ ਨੇ ਉੱਥੇ ਜਾ ਕੇ ਮੇਰੇ ਖਾਤਰ ਵੋਟਾਂ ਮੰਗੀਆਂ ਔਰ ਮੈਨੂੰ ਉੱਥੋਂ ਜਾ ਕੇ ਜਿਤਾਇਆ। ਉਹਨਾਂ ਨੇ ਮੇਰੇ ਕੀਤੇ ਹੋਏ ਕੰਮਾਂ ਦਾ ਮੁੱਲ ਪਾ ਕੇ ਉਹ ਸਾਰੇ ਦੇ ਸਾਰੇ ਆਪਦਾ ਕੰਮ ਛੱਡ ਕੇ, ਕੋਈ 1000 ਬੰਦਾ ਉੱਥੇ ਗਿਆ ਔਰ ਲੋਕਾਂ ਕੋਲ ਪਿੰਡ ਪਿੰਡ ਜਾ ਕੇ ਉਹਨਾਂ ਨੇ ਦਵਾਈ ਦਿੱਤੀ ਵੀ ਦੇਖਿਓ ਕਿਤੇ ਇਹੋ ਜਿਹਾ ਬੰਦਾ ਲੀਡਰ ਨਹੀਂ ਮਿਲਣਾ, ਇਹ ਕੰਮ ਕਰਨ ਵਾਲਾ ਬੰਦਾ। ਔਰ ਉਹਨਾਂ ਨੇ ਮੈਨੂੰ ਉੱਥੇ ਜਿਤਾਇਆ ਔਰ ਮੈਨੂੰ ਅੱਜ ਵੀ ਮਾਣ ਹੈ ਕਿ ਉਹ ਦਿਹਾਤੀ ਹਲਕਾ ਜਿਹੜਾ ਅੱਜ ਸਾਰਾ ਜੀਰੇ ਵਿੱਚ ਬੜਿਆ, ਉਸ ਦਿਹਾਤੀ ਹਲਕੇ ਦੀਆਂ ਜੀਰੇ 'ਚ ਰਿਸ਼ਤੇਦਾਰੀਆਂ ਵੀ ਬਹੁਤ ਹੈ ਅਤੇ ਜੀਰੇ ਦੇ ਤਾਂ ਲੋਕਾਂ ਨੇ ਮੇਰੇ ਤੋਂ ਕੰਮ ਵੀ ਲਏ ਹੈ। ਸੋ ਜੀਰੇ ਦੇ ਲੋਕਾਂ ਨੂੰ ਤਾਂ ਮੇਰਾ ਭੁਲੇਖਾ ਹੀ ਨਹੀਂ। ਸੋ ਸਾਰੇ ਹੀ ਜਾਣਦੇ ਆ ਵੀ ਇਹ ਕੰਮ ਕਰਨ ਵਾਲਾ ਲੀਡਰ ਹੈ ਕਿ ਐਵੇਂ ਝੂਠ ਮਾਰਨ ਵਾਲਾ। ਸੋ ਜਿਹੜੇ ਝੂਠ ਝਾੜੇ ਲੋਕ ਮਾਰਦੇ ਆ ਅਤੇ ਥੋੜ੍ਹਾ ਜਿਹਾ ਚਿਰ ਚੱਲਣੇ ਆ, ਅੱਜ ਗੱਲ ਹੋਰ ਕੱਲ੍ਹ ਹੋਰ, ਅੱਜ ਤਾਂ ਬੜੇ ਦਿਨ ਪਏ ਆ, ਜਦੋਂ ਨੂੰ ਇਲੈਕਸ਼ਨ ਆਉਣਾ ਇਹਨਾਂ ਨਾਲ ਰਹਿਣਾ ਕੋਈ ਨਹੀਂ, ਇਕੱਲੇ ਹੀ ਰਹਿ ਜਾਣੇ।